ਸਿਟੀ ਵੱਲੋਂ ਅੱਜ ਕੋਵਿਡ 19 ਸੰਬੰਧੀ ਬਾਇਲਾਜ਼ ਵਿੱਚ ਹੋਰ ਵਾਧੇ ਲਈ ਮਨਜ਼ੂਰੀ ਦੇ ਦਿੱਤੀ ਗਈ ਹੈ। ਹੁਣ ਟ੍ਰਾਂਟੋ ਵਾਸੀਆਂ ਨੂੰ ਸਾਲ ਦੇ ਅੰਤ ਤੱਕ ਕਾਰੋਬਾਰਾਂ ਵਾਲੀਆਂ ਤੇ ਹੋਰਨਾਂ ਥਾਵਾਂ ਉੱਤੇ ਮਾਸਕ ਪਾਣੇ ਹੋਣਗੇ। ਸਿਟੀ ਨੇ ਆਖਿਆ ਕਿ ਇਹ ਬਾਇਲਾਜ਼ ਅੱਜ ਖਤਮ ਹੋਣ ਜਾ ਰਹੇ ਸਨ, ਪਰ ਹੁਣ ਉਹਨਾਂ ਵਿੱਚ ਕਾਉਂਸਲ ਦੀ 30 ਸਤੰਬਰ ਤੇ 1 ਅਕਤੂਬਰ ਨੂੰ ਹੋਣ ਵਾਲੀ ਮੀਟਿੰਗ ਤੱਕ ਵਾਧਾ ਕਰ ਦਿੱਤਾ ਗਿਆ ਹੈ। ਇਹ ਫੈਸਲਾ ਟ੍ਰਾਂਟੋ ਮੈਡੀਕਲ ਆਫੀਸਰ ਆਫ ਹੈਲਥ ਡਾਕਟਰ ਐਲੀਨ ਡੀ ਵਿਲਾ ਵੱਲੋਂ ਸਿਫਾਰਿਸ਼ ਉੱਤੇ ਕੀਤਾ ਗਿਆ ਹੈ। ਬੁੱਧਵਾਰ ਨੂੰ ਲਏ ਗਏ ਇਸ ਫੈਸਲੇ ਦਾ ਮਤਲਬ ਹੋਵੇਗਾ ਕਿ ਹੁਣ ਰੈਜ਼ੀਡੈਂਟਸ ਨੂੰ ਸਿਟੀ ਪਾਰਕਸ ਜਾਂ ਪਬਲਿਕ ਸਕੁਏਅਰਸ ਵਿੱਚ ਫਿਜ਼ੀਕਲ ਡਿਸਟੈਂਸਿੰਗ ਦੇ ਨਾਲ ਨਾਲ ਕਾਰੋਬਾਰੀ ਅਦਾਰਿਆਂ, ਅਪਾਰਟਮੈਂਟਸ ਤੇ ਹੋਰ ਥਾਵਾਂ ਤੇ ਵੀ ਮਾਸਕ ਜਾਂ ਮਾਸਕ ਨਾਲ ਕਵਰਿੰਗ ਕਰਨੀ ਹੋਏਗੀ। ਸਿਟੀ ਦੀਆਂ ਅਪਾਰਟਮੈਂਟ ਬਿਲਡਿੰਗਸ ਨੂੰ ਜਿਮ ਤੇ ਪੁਲ ਬੰਦ ਰੱਖਣੇ ਹੋਣਗੇ ਤੇ ਇਸ ਦੇ ਨਾਲ ਹੀ ਹੈਂਡ ਹਾਈਜੀਨ ਸਟੇਸ਼ਨਸ ਤੇ ਪਬਲਿਕ ਹੈਲਥ ਦੇ ਸਾਈਨ ਲਾ ਕੇ ਰੱਖਣੇ ਹੋਣਗੇ।